जी दोस्तों सत श्री अकाल जी सारिਆਂ ਨੂੰ स्वागत है तुहाडा अपने चैनल ते। आस करते हैं तुसीं सारे ठीक ठाक हो। अज आपां कुशन कवर रेडी करांगे। बहुत सोहना डिजाइन ते आपां ने छपाई कर रखी है। डंडियां नूं आपां स्टैम स्टिच नाल फिल कर लांगे। एक साइड दियां जिहड़ियां लीफ बणियां होईयां ने ओह आपां लेजी डेजी ते डबल लेजी डेजी स्टिच नाल बनाईयां ने। दूसरी साइड दियां लीफ नूं आपां पैडड स्टिच नाल बनावांगे। ਪਹਿਲਾਂ ਆਪਾਂ ਬੁਲੀਅਨ ਸਟਿਚ ਪਾ ਲੈਣੀ ਆ ਤੇ ਉੱਪਰ ਦੀ ਸ਼ਾਟਨ ਸਟਿਚ ਨਾਲ ਉਸ ਨੂੰ ਫਿਲ ਕਰ ਲੈਣਾ। ਇਸ ਦੇ ਨਾਲ ਉਭਾਰ ਵਾਲੀ ਪੱਤੀ ਬਣ ਜਾਂਦੀ ਆ। ਇਹਨੂੰ ਪੈਡਡ ਸਟਿਚ ਕਹਿੰਦੇ ਆ। ਕਵਰ ਦੀ ਆਊਟਲਾਈਨਿੰਗ ਸਟੈਮ ਸਟਿਚ ਨਾਲ ਕਰਨ ਤੋਂ ਬਾਅਦ ਉਸ ਨੂੰ ਆਪਾਂ ਸ਼ਾਟਨ ਸਟਿਚ ਨਾਲ ਫਿਲ ਕਰਾਂਗੇ ਤੇ ਇਹਨੂੰ ਆਪਾਂ ਸ਼ੇਡ ਵਾਲਾ ਫਲਾਵਰ ਬਣਾਵਾਂਗੇ। ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਇਸ ਡਿਜ਼ਾਈਨ ਦੇ ਵਿੱਚ ਆਪਾਂ ਜਿੰਨੇ ਵੀ ਸਟਿਚਸ ਬਣਾਵਾਂਗੇ ਉਹਨਾਂ ਸਾਰਿਆਂ ਦੀ ਡਿਟੇਲ ਦੇ ਵਿੱਚ ਵੀਡੀਓ ਆਪਾਂ ਚੈਨਲ ਦੇ ਉੱਪਰ ਪਾਈਆਂ ਹੋਈਆਂ ਨੇ। ਤੁਸੀਂ ਆਪਣੇ ਚੈਨਲ ਤੋਂ ਉਹਨਾਂ ਵੀਡੀਓ ਨੂੰ ਦੇਖ ਕੇ ਹਰ ਇੱਕ ਸਟਿਚ ਨੂੰ ਚੰਗੀ ਤਰ੍ਹਾਂ ਸਿੱਖ ਸਕਦੇ ਹੋ ਅਤੇ ਆਪਣੇ ਪਸੰਦ ਦੇ ਡਿਜ਼ਾਈਨ ਨੂੰ ਤਿਆਰ ਕਰ ਸਕਦੇ ਹੋ। ਸਟੈਮ ਸਟਿਚ ਨਾਲ ਆਊਟਲਾਈਨਿੰਗ ਕਰਨ ਤੋਂ ਬਾਅਦ ਇਸ ਫਲਾਵਰ ਦੀਆਂ ਸਾਰੀਆਂ ਪੱਤੀਆਂ ਨੂੰ ਆਪਾਂ ਨੇ ਸ਼ਾਟਨ ਸਟਿਚ ਨਾਲ ਉੱਪਰ ਤੋਂ ਫਿਲ ਕਰ ਲੈਣਾ। ਫਲਾਵਰ ਦੀ ਸ਼ੇਡ ਬਣਾਉਣ ਵਾਸਤੇ ਆਪਾਂ ਨੇ ਪਹਿਲਾ ਰੰਗ ਉਨਾਬੀ ਲਿਆ, ਦੂਸਰਾ ਰੰਗ ਆਪਾਂ ਨੇ ਲਾਲ ਲਿਆ, ਤੀਸਰਾ ਰੰਗ ਆਪਾਂ ਨੇ ਪਿੰਕ ਲਿਆ। ਉਨਾਬੀ ਤੋਂ ਬਾਅਦ ਆਪਾਂ ਨੇ ਲਾਲ ਰੰਗ ਨਾਲ ਲੌਂਗ ਐਂਡ ਸ਼ਾਰਟ ਸਟਿਚ ਯੂਜ ਕਰਦੇ ਹੋਏ ਇੱਕ ਆਪਾਂ ਨੇ ਸ਼ੇਡ ਬਣਾ ਲੈਣੀ ਆ। ਇਸੇ ਤਰ੍ਹਾਂ ਹੀ ਆਪਾਂ ਨੇ ਪਿੰਕ ਕਲਰ ਨਾਲ ਵੀ ਲੌਂਗ ਐਂਡ ਸ਼ਾਰਟ ਸਟਿਚ ਨਾਲ ਸ਼ੇਡ ਬਣਾ ਕੇ ਇਸ ਪੱਤੀਆਂ ਨੂੰ ਰੈਡੀ ਕਰ ਲੈਣਾ। ਵੀਡੀਓ ਨੂੰ ਲਾਸਟ ਤੱਕ ਦੇਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।